सो हेलो गाइस, आज से हम स्टार्ट करने जा रहे हैं एक न्यू सीरीज F18 की। और मैंने यहाँ पे कणक थी वो मैंने काट दी थी और थोड़ी सी मशीन की प्रॉब्लम आ रही थी, इसलिए हम न्यू चीज़ें बाय करेंगे आज। तो पहले अपनों को एक ट्रैक्टर चाहिए अच्छा सा जिसकी HP काफ़ी ज़्यादा हो, JCB HP स्पीड नहीं, स्पीड भी ज़्यादा चाहिए। 313 50। मेरी स्कीम तो इस 336 और मैं तो ये बाय कर रहा हूँ। ओके, आ चुका और एक हमें चाहिए हार्वेस्टर। मेरे को स्पीड ज़्यादा चाहिए ये वाली, इसके लिए हेडर चाहिए। हेडर 712। अपनों ने मशीन कौन सी ली है? MF डेल्टा ये रहा। ओके, ये तो दूसरी मशीन का आ चुका है। और आगे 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 ड्रिलर अभी नहीं चाहिए। एक बार ये चीज लेके आते हैं। पहले ट्रैक्टर लेके जाएंगे यार। ओके, ਹੁੰਦੇ ਹੀ ਇਸ਼ਾਰਾ ਡੰਡਾ ਡੁੱਕ ਦੇਣਗੇ ਨਹੀਂ ਅਜੇ ਪੁੱਤ ਪੁੱਤ ਆ ਕੇ ਬਿਠਾਏ ਹੋਏ ਨੇ। ਸਭ ਰਾਜਾ ਪਿੱਛੇ ਬੈਰੀਗੇਟ ਪਾਏ ਹੋਏ ਨੇ। ਜੱਟ ਨਹੀਂ ਪੰਜਾਬੋਂ ਇਹ ਆਏ ਹੋਏ ਨੇ। ਉਹ ਦੇਖ ਗਿਆ ਭਾਵੇਂ ਇੰਡੀਆ ਦਾ ਮੀਡੀਆ, BBC ਦੇ ਉੱਤੇ ਝੋਟੇ ਛਾਏ ਹੋਏ ਨੇ। बड़ा भाई है बंदा, बता दियो खतर ने और ताया न धरना पर भाईया न फाजिलपुर या की राम राम। नाके लगाओगे नाके हटा देंगे तो बलियाओ, चाहे हम नहीं मानांगे हक है किसान का खैरात नहीं। ले लेंगे हक तक मजाक नहीं। बटे वन करके राखी से दिल्ली कर दो हिसाब, बाकी बात नहीं। शर्तियां जिन्ना दा इलाज हुंदा है नहीं, कुछ ऐसे नुक्से भी अजमाए हुए ने। सब राजा पिछे बैरीकेड पाए हुए ने। जट नहीं पंजाबों ये आए हुए ने। देख गया भावें इंडिया दा मीडिया, BBC ਦੇ ਉੱਤੇ ਜੱਟ ਛਾਏ ਹੋਏ ਨੇ। ਉਹ ਜੱਟ ਨਹੀਂ ਉਹ ਕੱਲੇ ਨਾਲ ਜਾਟ ਗੋਰੀਏ ਆ, ਸੈਂਟਰ 'ਚ ਖੜੀ ਕੀਤੀ ਖਾਟ ਗੋਰੀਏ ਆ। ਦੇਖੀ ਚੱਲ ਦੇਖੀ ਉੱਡਦੀਆਂ ਫੱਕੀਆਂ, ਇਨਕਲਾਬ ਦੀ ਹਜੇ ਆ ਸ਼ੁਰੂਆਤ ਗੋਰੀਏ। ਉਹ ਟੰਗੀ ਆਉਂਦੇ ਜੱਟ ਬਿੱਲੋ ਜਿਹੜੇ ਵੀ ਖੰਗਣ, 2% ਵਾਲਿਆਂ ਨੇ ਲਾਤੇ ਲੰਗਰ। ਉਹ ਰੌਣਕੀ ਸਭਾ ਦੇ ਭਾਵੇਂ ਟਾਈਮ ਮਾੜਾ ਆ, ਜੱਟਾ ਕੀਤਾ ਦੇਖ ਬੀਬਾ ਜੰਗਲ 'ਚ ਮੰਗਲ। ਸਾਡੀ ਨੂੰ ਜਿੰਨਾ ਦੀ ਮਰਜ਼ੀ ਲਾ ਦਿਓ, ਪਹਿਲਾਂ ਪ੍ਰਸ਼ਾਦਾ ਛਕੋ ਯਾਰ। ਉਹ ਹਜੇ ਡਾਂਗ ਦੇ ਜਵਾਬ 'ਚ ਲੱਕਰ ਦਿੰਦੇ ਆ, ਜੇ ਕਿਤੇ ਡਾਂਗ ਉੱਤੇ ਆ ਕੇ ਸੁੱਕੇ ਮਾਮੇ ਨਹੀਂ ਜਾਣੇ। ਜਿੰਨਾਂ ਨੂੰ ਤੂੰ ਅੱਤਵਾਦੀ ਕਹਿੰਦੇ ਦਿੱਲੀਏ, ਜੇ ਅੱਤਵਾਦੀ ਹੋ ਗਏ ਤੈਥੋਂ ਸਾਂਭੇ ਨਹੀਂ ਜਾਣੇ। ਜਿੰਨਾਂ ਨੂੰ ਤੂੰ ਅੱਤਵਾਦੀ ਕਹਿੰਦੇ ਦਿੱਲੀਏ, ਜੇ ਅੱਤਵਾਦੀ ਹੋ ਗਏ ਤੈਥੋਂ ਸਾਂਭੇ ਨਹੀਂ ਜਾਣੇ। ਜਿੰਨਾਂ ਨੂੰ ਤੂੰ ਅੱਤਵਾਦੀ ਕਹਿੰਦੇ ਦਿੱਲੀਏ, ਅੱਤਵਾਦੀ ਹੋ ਗਏ ਤੈਥੋਂ ਸਾਂਭੇ ਨਹੀਂ ਜਾਣੇ। ਇਸ ਵਾਰੀ ਆਪਾਂ ਲਵਾਂਗੇ ਪਾਵਰ ਚੰਗਾ ਨਹੀਂ ਸਲੀਕਾ। ਉਹ ਵਿੱਚ ਕੈਨੇਡਾ ਝੂਲਣ ਝੰਡੇ ਮੰਗਦਾ ਸਾਥ ਅਮਰੀਕਾ। ਉਹ UP MP ਰਾਜਸਥਾਨ ਹਰਿਆਣਾ ਵੀ ਰਹਿ ਨਿੱਕਾ। ਅਜੇ ਤਾਂ ਕੱਲੇ ਬਾਬੇ ਆਏ ਸੀ, ਅਜੇ ਤਾਂ ਸਾਡੇ ਬਾਬੇ ਆਏ ਸੀ। ਸੈਂਟਰ ਤੱਕ ਪੈ ਗਈਆਂ ਚੀਕਾਂ, ਅਜੇ ਤਾਂ ਕੱਲੇ ਬਾਬੇ ਆਏ ਸੀ। ਸੈਂਟਰ ਤੱਕ ਪੈ ਗਈਆਂ ਚੀਕਾਂ, ਅਜੇ ਤਾਂ ਕੱਲੇ ਬਾਬੇ ਆਏ ਸੀ। 3600 ਜਾਂਦੇ ਫੋੜੀ ਸ਼ੂਕ ਦੇ ਵਿੱਚੇ ਕਾਰਾਂ ਥਾਰਾਂ। ਉਹ ਬੁੱਕ ਦੇ ਪੁੱਤ ਕਿਸਾਨਾਂ ਦੇ ਲਾ ਇਨਕਲਾਬ ਦਾ ਨਾਰਾ। ਕਰਦਾ ਉਹਨੇ, ਪਰ ਟੈਡਰ ਦੀ ਹਜੇ ਲੋੜ ਨਹੀਂ ਪੈਣੀ ਆਪਾਂ ਨੂੰ। ਤੇ ਆਪਾਂ ਨੂੰ ਇੱਕ ਚੀਜ਼ ਚਾਹੀਦੀ ਸੀ, ਸੋਇੰਗ ਮਸ਼ੀਨ ਵੱਡੀ ਸਾਰੀ। ਅੱਛਾ
अच्छी है भी 15 ਬਾਬੇ ਨਾਨਕ ਨੇ ਸਾਨੂੰ ਸਿੱਖ ਸਾਨੀ ਬਖਸ਼ੀ ਬਾਜਾ ਵਾਲੇ ਨੇ ਕਲਮਾਂ ਤੇ ਖੰਡੇ ਦਿੱਲੀਏ ਰਹਿੰਦੀ ਦੁਨੀਆ ਦੇ ਤੱਕ फर्टिलाइजर भी चाहिए ये तो बायोफ्यूल है अपन फर्टिलाइजर चाहिए और टेडर वेंडर और भी नहीं लोडिंग वेगन लेना है लोडिंग वेगन ले लिए आप फॉरेस्ट्री नहीं ते ट्रांसपोर्ट इन्होंने हजे आप की करना ते चलो फिर आप चलते हैं हुण ट्रैक्टर लेके चलो फिर चलो मैं थोनू आ सारा समान उत्थे जाके फिर मिलता ते जे हो सके तो मैं ट्रैक्टर भी लाऊंगा नवे 2-4 क्योंकि फिर काम आप ड्राइवर फौज गुरु दी भरदियां अखां देख मौज गुरु दी नानू तू कहदी सी नशेड़ी दिल्लीए बैरीगेट आउंदे तेरे तेड़ी दिल्लीए गुलामी साडी दी जो खड़दे सकीन फिरदे साडे साले नी जो खोण नू जमीन फिरदे ना किसे तो डरदे ना ही नजायज डराउंदे ने बैके नाल जवाना बाबे धरना लाउंदे ने बैके नाल जवाना बाबे धरना लाउंदे ने ਠੰਡ ਦੇ ਆ ਦਿਨ 80 ਤੋਂ ਟੱਪੀਆਂ ਨੇ ਉਮਰਾਂ ਅੱਜ ਕਿੰਨੇ ਦਿਨ ਹੋ ਗਏ ਬਾਰਡਰਾਂ ਤੇ ਬੈਠਿਆਂ ਨੂੰ ਤੈਨੂੰ ਭੋਰਾ ਖਿਆਲ ਨਹੀਂ ਚੁੱਪ ਸੀ ਚੁੱਪਿਆਂ ਚੁੱਪ ਰਵਾਂਗੇ ਉਹ ਦਬਕਾ ਝੱਲਿਆ ਨਹੀਂ ਅਸੀਂ ਸਿਕੰਦਰ ਵਰਗੇ ਦਾ ਤੇਰਾ ਝੱਲਾਂਗੇ ਜੇ ਸਾਡੀਆਂ ਜ਼ਮੀਨਾਂ ਖੋਏਗੀ ਆ ਤੇਰਾ ਦਿੱਲੀ ਮੱਲਾਂਗੇ ਸਭ ਰਾਜਾਂ ਪਿੱਛੇ ਬੈਰੀਗੇਟ ਪਾਏ ਹੋਏ ਨੇ ਜੱਟ ਨਹੀਂ ਪੰਜਾਬੋਂ ਇਹ ਆਏ ਹੋਏ ਨੇ ਉਹ ਵਿਕ ਗਿਆ ਭਾਵੇਂ ਇੰਡੀਆ ਦਾ ਮੀਡੀਆ BBC ਦੇ ਉੱਤੇ ਝੋਟੇ ਛਾਏ ਹੋਏ ਨੇ ਸਭ ਰਾਜਾਂ ਪਿੱਛੇ ਬੈਰੀਗੇਟ ਪਾਏ ਹੋਏ ਨੇ ਜੱਟ ਨਹੀਂ ਪੰਜਾਬੋਂ ਇਹ ਆਏ ਹੋਏ ਨੇ ਵਿਕ ਗਿਆ ਭਾਵੇਂ ਇੰਡੀਆ ਦਾ ਮੀਡੀਆ BBC ਦੇ ਉੱਤੇ ਜੱਟ ਛਾਏ ਹੋਏ ਨੇ ਉਹ ਪਿੰਡ ਦੇ ਮੁੰਡਿਆਂ ਹੁਣ ਕੀ ਦੇਖਦੇ ਪਿੰਡ ਦੇ ਮੁੰਡਿਆਂ ਹੁਣ ਕੀ ਦੇਖਦੇ ਇੱਕੀਆਂ ਨੂੰ ਕੱਤੀ ਜਾ ਕੇ ਤੁਸੀਂ ਪਾਇਓ ਬਈ ਦਿੱਲੀ ਚ ਪੰਜਾਬ ਮੁੱਕਦਾ ਹੋ ਕਿਤੇ ਸੁਣਦੇ ਨਾ ਘਰਾਂ ਚ ਰਹਿ ਜਾਇਓ ਬਈ ਦਿੱਲੀ ਚ ਪੰਜਾਬ ਮੁੱਕਦਾ ਹੋ ਕਿਤੇ ਸੁਣਦੇ ਨਾ ਘਰਾਂ ਚ ਰਹਿ ਜਾਇਓ ਬਈ ਦਿੱਲੀ ਚ ਪੰਜਾਬ ਮੁੱਕਦਾ ਟਰਾਲੀਆਂ 'ਚ ਆਉਂਦੇ ਜੱਟ ਚੜੇ ਬੱਲੀਏ ਕਿੱਥੇ ਕੰਗਣਾ ਤੇ ਕਿੱਥੇ ਕੜੇ ਬੱਲੀਏ ਟਰਾਲੀਆਂ 'ਚ ਆਉਂਦੇ ਜੱਟ ਚੜੇ ਬੱਲੀਏ ਕਿੱਥੇ ਕੰਗਣਾ ਤੇ ਕਿੱਥੇ ਕੜੇ